ਉਹਨੇ ਵਿਚਾਰੇ ਸਾਈਡ ਤੇ ਲਾਏ ਤੇ ਆਹ ਦੇਖੋ ਤੁਸੀਂ ਸ਼ੇਰ ਜਿਹੜੇ ਤਿੰਨ ਬੌਬਟੇਲਾਂ ਖੜੀਆਂ ਆ ਤੇ ਟ੍ਰੇਲਰਾਂ ਦੀਆਂ ਪਾਰਕਾਂ ਦੇ ਵਿੱਚ ਲਾਈਆਂ ਹੋਈਆਂ ਤਿੰਨੇ ਬੌਬਟੇਲ। ਆਹ ਦੇਖੋ ਹੁਣ ਇਹ ਜਵਾਨ ਕਿਤੇ ਅੱਗੇ ਇੱਧਰ ਵੀ ਆ 2 ਪੀਟਰਬਿਲਟ ਦੇ ਪਿੱਛੇ ਇੱਕ ਹੋਰ ਬੌਬਟੇਲ ਖੜੇ ਆ ਅੱਗੇ। ਚਲੋ ਫਿਰ ਵੀ 2 ਉਹਨਾਂ ਨੇ ਅੱਗੜ ਪਿੱਛੜ ਕਰਕੇ ਤਾਂ ਲਾਤੇ, ਸਿਆਣਪ ਤਾਂ ਵਰਤੀ ਵੀ ਚਲੋ ਠੀਕ ਆ। ਟ੍ਰੇਲਰ ਨਹੀਂ ਗਾ ਤਾਂ 2 ਇਕੱਠੀਆਂ ਕਰਕੇ ਟ੍ਰੇਲਰ ਦੇ ਪਾਰਕ 'ਤੇ ਲਾ ਦਿਓ ਵੀ ਜਗ੍ਹਾ ਛੱਡ ਦਿਓ। ਇੱਕ ਇੱਧਰ ਖੜੀ ਮਹਾਨਸਤੀ ਟ੍ਰੇਲਰ ਦੀ ਪਾਰਕ ਆ ਰੋਕੀ ਖੜਾ ਕੱਲਾ। ਸੋ ਇੱਦਾਂ ਬਾਈ ਜੀ ਦੇਖੋ ਜੀ ਤਕਰੀਬਨ ਇਹ ਸਾਰੇ ਇੱਥੋਂ ਦੇ ਲੋਕਲ ਹੁੰਦੇ ਆ। ਟ੍ਰੇਲਰ ਇਹਨਾਂ ਨੇ ਡਰੋਪ ਕੀਤੇ ਆ ਆਪ ਆਰਾਮ ਨਾਲ।